ਪਿੰਡ ਭਾਟਾ ਕਲਾਂ ਸਵੇਰੇ 6 ਵਜੇ ਦਾ ਐਕਸੀਡੈਂਟ ਦੱਸਦੇ। ਖੜੀ ਗੱਡੀ 'ਚ ਮਾਰ ਗਿਆ ਟਰੱਕ ਆ ਕੇ। ਟਰੱਕ ਦੇ ਪਿਛਲੇ ਸਾਈਡ ਵੱਜੀ ਆ ਕੇ ਗੱਡੀ ਕਹਿੰਦੇ। ਦੀਪ ਮੈਡੀਕਲ ਪਿੰਡ ਭਾਟਾ ਕਲਾਂ ਸਵੇਰੇ 6 ਵਜੇ ਦਾ ਐਕਸੀਡੈਂਟ ਦੱਸਦੇ। ਖੜੀ ਗੱਡੀ 'ਚ ਮਾਰ ਗਿਆ ਟਰੱਕ ਆ ਕੇ। ਟਰੱਕ ਦੇ ਪਿਛਲੇ ਸਾਈਡ ਵੱਜੀ ਆ ਕੇ ਗੱਡੀ ਕਹਿੰਦੇ। ਦੀਪ ਮੈਡੀਕਲ